ਸਤਿ ਸ੍ਰੀ ਅਕਾਲ ਜੀ। ਅੱਜ ਐਤਵਾਰ ਤੁਹਾਨੂੰ ਸਾਰਿਆਂ ਨੂੰ ਕੋਈ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅਗਲੇ ਦਿਨ ਦੇ ਬਲੌਗ ਵਿੱਚ ਸੁਬਾਹ ਬਹੁਤ ਧੁੰਦ ਸੀਗੀ, ਪਰ 11 ਕੁ ਵਜੇ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ, ਧੁੱਪ ਨਿਕਲ ਆਈ। ਅਤੇ ਅੱਜ ਜਾਣਾ ਜੀ ਆਪਾਂ ਮੱਥਾ ਟੇਕਣ ਜਾਣਾ ਵਾ ਤਾਨਾ ਵਾ ਜਗ੍ਹਾ ਬਹੁਤ ਜੀ, ਅਤੇ ਮੱਥਾ ਟੇਕਣ ਜਾਣਾ ਆਪਣਾ ਹੁੰਦਾ। ਰਾੜਾ ਸਾਹਿਬ ਵੀ ਜਾਵਾਂਗੇ, ਦਿਖਾਉਣਿਆਂ ਤੁਹਾਨੂੰ ਜਾਂਦੇ ਹੋਏ। ਇਹ ਤਾਲਾ ਹੈਗਾ ਸਮਰਾਲੇ ਕੋਲੇ ਆ, ਸਮਰਾਲੇ ਕੋਲੇ ਪਿੰਡ ਆ ਤਾਲਾ। ਬਾਕੀ ਨੂੰ ਦਿਖਾਵਾਂਗੇ ਜੇ ਜਾਓ ਅੱਗੇ ਨਾ ਜਿਹੜੇ। ਆਹ ਰਾੜਾ ਸਾਹਿਬ ਨੂੰ ਜਾਣ ਵਾਲੀ ਸੜਕ ਦਾ ਹਾਲ ਦੇਖੋ, ਵਿੱਚ ਵਿਚਾਲੇ ਕਿੰਨੀ ਖਰਾਬ ਆ ਸੜਕ। ਅੱਗੇ ਪਿੱਛੇ ਸਾਰੀ ਨਵੀਂ ਬਣਾਤੀ, ਪਰ ਅੱਗੇ ਪਿੱਛੇ ਆ ਛੱਡਤੀ। ਬਹੁਤ ਔਖਾ ਹੁੰਦਾ ਵਾ ਇੰਨੇ ਟੋਇਆਂ ਦਾ, ਇਹਦਾ ਹੀ ਕੁਛ ਕਰਨਾ ਚਾਹੀਦਾ ਵਾ। ਅਸੀਂ ਆ ਗਏ ਜਗ੍ਹਾ ਤੇ ਮੱਥਾ ਟੇਕਣਾ ਵਾ। ਘਰ ਦੇ ਸਾਰੇ ਮੈਂਬਰ ਆਏ ਨੇ ਆਉਣੇ ਅੱਗੇ। ਆਪਣਾ ਕੁਛ ਮੱਥਾ ਟੇਕਾਂਗੇ ਚੜਾਉਣੇ ਨੇ।
देखो राणा साहब आते हुए राणा साहब की पार्किंग में तोते दिखे सानू। देखो ते देखो तोते फिर तोते राणा साहब की पार्किंग आई। राणा साहब अभी आ गए दिखाने फिर राणा साहब आ गए असी। ये राणा साहब बैक साइड की जगह वा। ये राणा साहब का बैक साइड का गेट आ अंदर आने का। ਇੱਥੇ देखो कबूतर बैठे ने। इतने पहले कबूतरों की टोकरियां लाइया होंदियां सी इन्हां दियां, हुण कबूतर लातियां घर लाइया हुई ने कबूतरां दे। सामने वो घंटा घर आ गया राणा साहब का मेन फ्रंट दे गेट वाला। इधर राणा साहब की गुरुद्वारा साहब दिख रहा सामने। और सामने नवी बिल्डिंग तैयार हो रही ने, ढा ढो के सारा कुछ नवा बन रहा वा। उधर पुराना लंगर आउंदा या नवा बन गया। देखो ये मतलब पार्क बनूगा इतने राणा साहब का। अंब लगे हुए हैं, अंबा का प्रसाद मिलता होंगे। मारू महला तीजा आवण जाना ना थिए निकर वासा होए साचक जाना बख्शिया आपे जाने सोई। ए मन हजियो चेत तू मनो तज विकार गुर कै शब्द ते आए तू सच लगी प्यार। ऐथे
ਹਾਂਜੀ ਇੰਨਾ ਹਨੇਰਾ ਹੋ ਗਿਆ ਤਾਂ ਸਾਨੂੰ ਤਾਂ ਬੜਾ ਹਨੇਰਾ ਹੋ ਗਿਆ ਕਿਉਂਕਿ ਤੁਰੇ ਵੀ ਲੇਟ ਹੀ ਸੀਗੇ। ਪਤਾ ਜਨਾਨੀਆਂ ਬਹੁਤ ਟਾਈਮ ਲਾਉਂਦੀਆਂ ਤਿਆਰ ਕਰਦਿਆਂ ਨੂੰ, ਜਾਣਾ 11 ਵਜੇ ਸੀਗਾ, 1 ਵਜੇ ਤੁਰੇ ਆ। ਤਿਆਰ ਹੀ ਲੇਟ ਹੁੰਦੀਆਂ ਨੇ, ਇਹ ਥੋੜ੍ਹੀ ਧੁੰਦ ਵੀ ਸੀਗੀ। 11 ਵਜੇ ਮੌਸਮ ਖੁੱਲ੍ਹ ਗਿਆ, ਅੱਜ ਧੁੱਪ ਵਧੀਆ ਹੋ ਗਈ ਸੀ। ਉਹਦੇ ਬਾਅਦ 'ਚੋਂ ਚੰਗੀ ਵਧੀਆ ਚਲੇ ਗਏ ਅਤੇ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ। ਦੋਨੇ ਜਗ੍ਹਾ ਜਾਏ, ਰੜਾ ਸਾਹਿਬ ਵੀ ਜਾਏ ਅਤੇ ਉੱਥੇ ਬਾਬਾ ਜੀ ਦੇ ਵੀ ਜਾਏ ਅਤੇ ਜਾਣਾ ਸੀਗਾ। ਅਤੇ ਸਤਨਾਮ ਦੇ ਵੀ ਚੰਗੀ ਤਰ੍ਹਾਂ ਵਧੀਆ ਧੁੱਪ ਦਿਨ ਖਿਲਿਆ ਹੋਇਆ ਸੀ। ਸਤਨਾਮ ਨੇ ਵੀ ਧੁੱਪ ਦਾ ਆਨੰਦ ਮਾਣਿਆ। ਅਤੇ ਮੈਂ, ਮੰਮੀ, ਮੇਰੀ ਮਿਸਿਜ਼, ਮੇਰੀ ਮਾਸੀ, ਕਮਲ, ਅਵਨੀਤ ਐਂਡ ਸਤਨਾਮ ਅਸੀਂ ਗਏ ਸੀਗੇ ਮੱਥਾ ਟੇਕਣ। ਅਤੇ ਬਾਕੀਆਂ ਨੂੰ ਕਿਹਾ ਸੀ, ਬਾਕੀ ਬੀਜੀ ਸੀਗੇ। ਫਿਰ ਕਹਿੰਦੇ ਫਿਰ ਅਗਲੀ ਫੇਰ ਜਾ ਆਵਾਂਗੇ। ਅਤੇ ਜੀ ਹੁਣ ਪਹੁੰਚੇ ਹਾਂ, ਦੇਖ ਲਓ, ਆਰਾਮ ਕਰਾਂਗੇ ਅਤੇ ਕੱਲ੍ਹ ਨੂੰ ਅਗਲੇ ਬਲੋਗ 'ਚ ਦਿਖਾਵਾਂਗੇ ਵੀ ਸਾਨੂੰ ਪੰਜੀਰੀ ਆਉਣੀ ਆ ਸਤਨਾਮ ਦੀ ਮੰਮੀ ਦੀ। ਕੱਲ੍ਹ ਨੂੰ ਉਹਦਾ ਦਿਖਾਵਾਂਗੇ ਬਲੋਗ ਵੀ ਕੀ ਆ, ਕਿਵੇਂ ਆ। ਅਤੇ ਅੱਜ ਦਾ ਬਲੋਗ ਸਾਡਾ ਇੰਨਾ ਕੀ ਸੀਗਾ। ਅਤੇ ਸਾਡਾ ਬਲੋਗ ਚੰਗਾ ਲੱਗਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜੇ ਨਾ ਲੱਗਿਆ ਹੋਵੇ ਤਾਂ ਕਮੈਂਟ ਵਿੱਚ ਲਿਖ ਕੇ ਜ਼ਰੂਰ ਕਰ ਦਿਓ। ਅਤੇ ਕੁਛ ਵੀ ਤੁਹਾਨੂੰ ਬੁਰਾ ਜਾਂ ਚੰਗਾ ਲੱਗਦਾ ਵਾ ਉਹ ਜ਼ਰੂਰ ਲਿਖਿਆ ਕਰੋ। ਓਕੇ ਜੀ, ਟਾਟਾ, ਬਾਏ ਬਾਏ।